अपने घरों इन्नी दूर जाता है अरब कंट्री विच बगदाद विच उत्थे भी उन्होंने बैग में उन्होंने थैले में कलम है स्याही है किताब है कुछ लिखते हैं कुछ उचारते हैं कुछ विचारते हैं क्योंकि किसी भी कौम का सरमाया उसकी विद्या होती विद्या तो बिना कौम हमेशा भेदचाल में प्रवृत्त रहेंगे पर गुरु साहब ने सुचेत भी किया है कि विद्या एक कदम है विद्या पैर ने सफर करने वास्ते पर पैर ता तुरते ने जिस बंदे दे शरीर में ताकत हो तंदुरुस्ती हो विद्या उहदे चरण विद्या उहदे पैर पर जे कोई आदमी बीमार पै जाए ताकतहीन हो जाए पैर हुंदिया भी तुर नहीं सकेगा ते गुरु साहब ने ताकत दिती पावर दिती सिमरन दी ते नितनेम दी सिमरन वखरी चीज है विद्या वखरी चीज है सिमरन एक टारगेट ते एक निशाने ते काम करन नूं कहिंदे ने ध्यान जोड़न नूं कहिंदे ने प्रभु चरणां नाल देव लाउण नूं सिमरन कहिंदे ने पर उस सिमरन को पैर चाहिए ने कोई आदमी भावे कि ताकतवर है तो उन्हें पैर ही नहीं तो तुरेगा कैसे जिस कौम को विदेह ने वो कैसे तुरेगी इस करके साडे जिहड़े सब तो पहले विद्वान भाई गुरदास जी ने वो बहुत बड़े विद्वान ने और बहुत बड़े सिख भी ने उन्होंने सिमरन भी किया उन्होंने विद्या की गल भी की पढ़े भी ने लिखे हुई तकरीबन 40-12 ने हर एक बार अंदाजन 20-20 पौड़ियां ने तुसी अपने आप सोच सकते हो सैकड़े पौड़ियां हजारां उचारियां 600 तो उपर करीबन कवित ने भाई गुरदास जी ने उस सिख ने 2 साल लगातार ला के अपने हथां नाल गुरु ग्रंथ साहिब जी का संपादन किया लिखे जदों भी गुरु ग्रंथ साहिब जी को समझना होगा या गुरु नानक देव जी को समझना होगा तो सानू भाई गुरदास जी को जाना पड़ेगा क्योंकि कभी भी कोई भी व्यक्ति गुरु तक जाना चाहे तो उन्हें माध्यम सिखा को बनाना पड़ेगा सीधा नहीं जा सकता बाईपास नहीं किया जा सकता सिखा भाई गुरदास जी को पढ़ना पड़ेगा जिन्हें गुरु ग्रंथ साहिब समझ इतने भाई गुरदास जी कह रहे हैं सतगुरु नानक देव आप उपाया इतने एक सानू संकेत किया है कि गुरु नानक देव जी कौन हैं इसका जवाब देते सिख ने गुरु नानक नूं की समझना है एक आदमी समझना है माता तृप्ता के घर में जन्मिया एक बच्चा समझना है जां फिलासफर समझना है गुरु नानक नूं जां समाज सुधारक समझना है जां की समझना है किसी को पूछने की लोड़ नहीं क्योंकि सारे गलत दसन किसी ने कहना गुरु नानक आदमी लोगों ने उदों भी कहा कोई आख है भूतना को कह बेताला कोई आख है आदमी नानक बेचारा उदों भी लोगों ने चार नाम दिते गुरु नानक साहब उदों चार दिते ते अज कई दे रहे हैं लोग जेड़ा प्रोफेसर है वो कहता गुरु नानक देव प्रोफेसर ही सुन प्रोफेसर विद्या सुन जेड़ा फिलासफर है वो कहता गुरु नानक फिलासफर सुन जेड़ा समाज सुधारक है वो कहता वो समाज सुधारक सुन कोई कहता वो तो एक आम आदमी सुन होर कुछ भी नहीं सुन पर जे गुरु नानक को वेखना है तो मैं समझना किसी की सुन की लोड़ नहीं तो किसी को पूछने की लोड़ नहीं क्योंकि जिन्ना भाई गुरदास ने गुरु नानक को वेख्या उन्ना होर किसी ने वेख्या क्योंकि तीजे जन्मे में गुरु नानक को वेख्या भाई गुरदास जी ने गुरु अमरदास जी गुरु रामदास जी को वेख्या ते गुरु अर्जन देव जी को वेख्या गुरु हरगोबिंद साहिब को वेख्या चार पातशाह के सामने वेख्या ते जिहड़ियां दो लगियां सभ तो थोड़ी देर पहला सभ उन्हां बारे भी सुनिया चली
इस करके गुरु नानक जी ने इनू जानना हो भाई गुरदास दसणगे जवाब दे रहे ने जो सिख पुछदा भी गुरु नानक नू की जानिए की मनीए की समझिए ते इस पंक्ति विच कह रहे ने सतगुर नानक देव देव का अर्थ हुंदा देव क्योंकि गुरु बड़े हुए ने इस जमीन ते पहला भी गुरु साहब उस्ताद नू गुरु कहिंदे सी टीचर नू गुरु कहिंदे सी पर देव गुरु नहीं होए तुसी बाणी विच पढ़ोगे असी हर एक गुरु के नाम के नाल आम तौर पर देव शब्द लाने भाई भी सतगुरु के नाम के नाल देव शब्द लगता है गुरु नानक देव जी देव शब्द ये देव का और एक थां ते पक्का कर दिता भट्टा ने वो कहते ने जपियो जिन अर्जन देव गुरु वो देव गुरु ने कले गुरु नहीं कला गुरु ओदी ओदा ज्ञान सीमा विच हुंदा जिस टीचर ने सानू पढ़ाया सी उहनू वी गुरु कहिंदे ओ गुरु है ओदा हद ए उहने आपणी किताब पढ़ी जिहड़ा लैसन सानू पढ़ाएगा इस तों अग्गे नहीं जा सकदा नाले जिहड़ा उहने पढ़िया उहने आपणे अंदरों उहनू जन्म नहीं दित्ता उस विद्या नू उहने किसे तों पढ़िया सी ते ओ ज्ञान ओ विद्या सानू सिखा दित्ती ओ सीमित गुरु है सीमित टीचर है ओदा दायरा वड्डा नहीं पर देव गुरु ਉਹ ਕਿਸੇ ਨੂੰ ਵਿਦਿਆ ਦੇ ਸਕਦਾ ਕਿਸੇ ਨੂੰ ਨਹੀਂ ਦੇ ਸਕਦਾ ਦੇਵ ਸ਼ਬਦ ਦਿਵਿਆ ਤੋਂ ਬਣਿਆ ਦਿਵਿਆ ਸ਼ਬਦ ਦੀਵੇ ਤੋਂ ਬਣਿਆ ਦੀਵੇ ਦਾ ਮਤਲਬ ਤੁਸੀਂ ਆਹ ਦੀਵਾ ਜਗਾ ਦਿਓ ਜਾਂ ਲਾਈਟ ਜਗ ਰਹੀ ਹੈ ਲਾਈਟ ਇਹ ਨਹੀਂ ਕਹੇਗੀ ਵੀ ਇਸ ਬੰਦੇ ਨੂੰ ਜਨਮ ਦੇਣਾ ਤੇ ਦੂਜੇ ਨੂੰ ਨਹੀਂ ਦੇਣਾ ਜਿਹੜਾ ਵੀ ਆਇਆ ਸਾਰਿਆਂ ਨੂੰ ਇੱਕੋ ਜਿਹਾ ਚਾਹੀਦਾ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਕਿਸੇ ਖਾਸ ਵਿਅਕਤੀ ਵਾਸਤੇ ਨਹੀਂ ਹੈ ਕੋਈ ਵੀ ਆ ਜਾਏ ਕਿਸੇ ਪ੍ਰਕਾਰ ਦਾ ਵੀ ਵਿਅਕਤੀ ਆ ਜਾਏ ਇੱਥੋਂ ਤੱਕ ਵੀ ਪੁੰਨ ਆਤਮਾ ਵੀ ਆ ਜਾਏ ਤੇ ਅਪਰਾਧ ਵੀ ਆ ਜਾਏ ਦੀਵਾ ਦੋਵਾਂ ਵਾਸਤੇ ਇੱਕੋ ਹੈ ਹਾਂ ਦੀਵਾ ਦੱਸ ਦੇਗਾ ਵੀ ਤੇਰੇ ਵਿੱਚ ਨੁਕਸ ਕਿੱਥੇ ਉਸ ਚਾਨਣ ਵਿੱਚ ਪਤਾ ਲੱਗ ਜਾਏਗਾ ਤੇਰੇ ਕੱਪੜਿਆਂ ਨੂੰ ਮੈਲ ਕਿੱਥੇ ਲੱਗੀ ਚਾਨਣ ਵਿੱਚ ਅਸੀਂ ਵੇਖ ਸਕਾਂਗੇ ਸਤਿਗੁਰੂ ਨੇ ਪਹਿਲਾਂ ਚਾਨਣ ਕਰਕੇ ਸਿੱਖ ਨੂੰ ਆਪਣਾ ਆਪ ਵਿਖਾਉਣਾ ਜਿਵੇਂ ਅਸੀਂ ਸ਼ੀਸ਼ਾ ਭਾਵੇਂ ਸਾਹਮਣੇ ਹੋਵੇ ਪਰ ਜੇ ਉਹਦੇ ਸਾਹਮਣੇ ਲਾਈਟ ਨਹੀਂ ਤੇ ਸ਼ੀਸ਼ਾ ਕੋਈ ਸਾਨੂੰ ਖਬਰ ਨਹੀਂ ਦਿੰਦਾ ਵੀ ਤੇਰੇ ਸਰੀਰ ਵਿੱਚ ਦੇ ਕੱਪੜੇ ਕਿਵੇਂ ਦੇ ਚਿਹਰਾ ਪੂਰਾ ਕਿਵੇਂ ਦਾ ਉਹਦੇ ਵਾਸਤੇ ਲਾਈਟ ਚਾਹੀਦੀ ਉਹਦੇ ਵਾਸਤੇ ਚਾਨਣ ਚਾਹੀਦਾ ਤੇ ਗੁਰੂ ਸਾਹਿਬ ਨੇ ਸਾਨੂੰ ਗਿਆਨ ਦਾ ਚਾਨਣ ਦਿੱਤਾ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ਼ ਗਿਆਨ ਦੇ ਇੱਥੇ ਅਰਥ ਕਰਾਂਗੇ ਵਿਸ਼ਵਾਸ ਅਗਿਆਨ ਦੇ ਇੱਥੇ ਅਰਥ ਕਰਾਂਗੇ ਬੇਵਿਸ਼ਵਾਸ ਜਿਸ ਗੁਰੂ ਕੋਲ ਆਏ ਹਾਂ ਮੱਥਾ ਟੇਕਿਆ ਪਤਾ ਹੀ ਨਹੀਂ ਅੱਗੇ ਕੌਣ ਹੈ ਕਿ ਨਹੀਂ ਇਹਨੂੰ ਕਹਿੰਦੇ ਅਗਿਆਨ ਆਏ ਬਾਹਰ ਪੌੜੀਆਂ ਵਿੱਚ ਵੀ ਹੱਥ ਲਾ ਕੇ ਮੱਥੇ ਨੂੰ ਲਾਇਆ ਬਾਹਰ ਵੀ ਲਾਇਆ ਪਰਿਕਰਮਾ ਵੀ ਕੀਤੀ ਕੰਨਾਂ ਨੂੰ ਵੀ ਹੱਥ ਲਾਇਆ ਬੜਾ ਕੁਝ ਕੀਤਾ ਹੈ ਪਰ ਜਿਹਦੇ ਅੱਗੇ ਕੀਤਾ ਹੈ ਉਹਨੂੰ ਕਦੇ ਵੇਖਿਆ ਨਾ ਸੁਣਿਆ ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕੌਣ ਹੈ ਤੇ ਕੌਣ ਨਹੀਂ ਹਜ਼ਾਰਾਂ ਵਾਰੀ ਕੋਲੋਂ ਲੰਘ ਗਏ ਇਹਨੂੰ ਕਹਿੰਦੇ ਅਗਿਆਨੀ ਇਹਨੂੰ ਕਹਿੰਦੇ ਕਿ ਅਟੈਚਮੈਂਟ ਨਹੀਂ ਕਿਤੇ ਅੱਗੇ ਮੱਥਾ ਟੇਕ ਗਿਆ ਉਹਦੇ ਨਾਲ ਕੋਈ ਸੰਬੰਧ ਕੋਈ ਪਿਆਰ ਕੋਈ ਨਿੱਜੀ ਖਿੱਚ ਹੀ ਨਹੀਂ ਬਣੀ ਤੇ ਫਿਰ ਉੱਥੇ ਸੰਬੰਧ ਕਿਵੇਂ ਬਣੇਗਾ ਇਸ ਲਈ ਗਿਆਨ ਦੇ ਅਰਥ ਅੱਖਰੀ ਗਿਆਨ ਇੱਕ ਹਿੱਸਾ ਹੈ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਲਈਏ ਤਾਂ ਅਰਥ ਪੜ੍ਹੀਏ ਉਹ ਇੱਕ ਹਿੱਸਾ ਸਾਡਾ ਪਰ ਗਿਆਨ ਉਦੋਂ ਹੁੰਦਾ ਜਦੋਂ ਵਿਸ਼ਵਾਸ ਆ ਜਾ ਸਿੱਖ ਗੁਰੂ ਦੇ ਉੱਤੇ ਭਰੋਸਾ ਆ ਜਾ ਪਰਤ ਕੇ ਪੁੱਛੇ ਨਾ ਸਾਨੂੰ ਕਿਵੇਂ ਪਤਾ ਲੱਗੇਗਾ ਵੀ ਅਸੀਂ ਗਿਆਨੀ ਹਾਂ ਕਿ ਅਗਿਆਨੀ ਹਾਂ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕੋਲੋਂ ਅੰਮ੍ਰਿਤ ਦੀ ਦਾਤ ਲਈ ਅੰਮ੍ਰਿਤ ਪਾਨ ਕੀਤਾ ਪੰਜ ਸਿੰਘਾਂ ਤੋਂ ਅੰਮ੍ਰਿਤ ਲੈ ਲਿਆ ਹੁਣ ਉਹਨਾਂ ਨੇ ਦੱਸ ਦਿੱਤਾ ਵੀ ਆਹ ਰਹਿਤ ਹੈ ਆਹ ਤੇਰੀਆਂ ਬਾਣੀਆਂ ਨੇ ਪੰਜ ਆਹ ਤੇਰਾ ਸਿਧਾਂਤ ਹੈ ਤੇ ਉਹ ਸਿੱਖ ਕਮਾਉਂਦਾ ਹੈ ਪਰ ਉਹਨੂੰ ਆ ਕੇ ਕਹਿੰਦਾ ਵੀ ਤੈਨੂੰ ਮੈਂ ਦੱਸਾਂ ਹੋਰ ਇਹਦੇ ਬਾਰੇ ਉਹ ਕਹੇਗਾ ਕਿ ਨਹੀਂ ਮੈਂ ਇਹਦੇ ਬਾਰੇ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ ਜੋ ਗੁਰੂ ਨੇ ਕਹਿ ਦਿੱਤਾ ਉਹ ਬਸ ਮੇਰੇ ਤੇ 100% ਫਾਈਨਲ ਹੋ ਜਾਊ ਇਹਨੂੰ ਕਹਿੰਦੇ ਵੀ ਗਿਆਨ ਹੈ ਇਸ ਬੰਦੇ ਕੋਲ ਤੇ ਜੇ ਉਹ ਸਿਰਫ 15 ਸਾਲ ਤੋਂ 5 ਬਾਣੀਆਂ ਪੜ੍ਹ ਰਿਹਾ ਤੇ ਉਹ ਤੋਂ ਕੋਈ ਮੇਰੇ ਵਰਗਾ ਆ ਗਿਆ ਸਟੇਜ ਤੇ ਬਹਿ ਕੇ ਉਹਨੇ ਕਿਹਾ ਵੀ ਨਹੀਂ ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ
ਤੇ ਜੇ ਉਹਦੇ ਮਨ ਦੇ ਵਿੱਚ ਤਰੇੜ ਪੈ ਗਈ, ਡਬਲ ਮਾਈਂਡ ਹੋ ਗਿਆ, ਉਹ ਸਿੱਖ ਗਿਆਨਵਾਨ ਨਹੀਂ, ਉਹ ਅਗਿਆਨੀ, ਉਹ ਅੰਦਰੋਂ ਕੱਚਾ। ਕਿਉਂਕਿ ਗਿਆਨਵਾਨ ਉਹਨੂੰ ਕਹਿੰਦੇ ਜਿਹਦਾ ਭਰੋਸਾ 100% ਆਪਣੇ ਗੁਰੂ ਤੇ ਹੈ, ਉਹ ਹੋਰ ਕਿਸੇ ਦਾ ਵਿਚਾਰ ਉਹਦੇ ਬਾਰੇ ਸੁਣਨ ਲਈ ਤਿਆਰ ਹੀ ਨਹੀਂ, ਭਾਵੇਂ ਉਹਨੂੰ ਕੁਝ ਕਹਿ ਦਿੱਤਾ, ਜੋ ਕੁਝ ਕਿਹਾ ਗਿਆ ਉਹਦੇ ਉੱਤੇ ਕਿਹਾ ਗਿਆ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ, ਕਿਉਂਕਿ ਅੱਗੇ ਆਇਆ ਵੀ ਗੁਰੂ ਅੰਗਦ ਦੇਵ ਜੀ ਦੂਜੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਕੋਲ ਆਏ ਤੇ 7 ਸਾਲ ਸਿੱਖ ਬਣਨ ਦੀ ਜਾਂਚ ਸਾਨੂੰ ਸਾਰਿਆਂ ਨੂੰ ਦੱਸੀ। 7 ਸਾਲ ਰਹੇ ਔਰ ਇਹ ਜਿਹੜੀ ਪੌੜੀ, ਇਹਦੇ ਵਿੱਚ ਇੱਕ ਗੱਲ ਭਾਈ ਗੁਰਦਾਸ ਜੀ ਨੇ ਵਾਰ ਵਾਰ ਦੁਹਰਾਈ ਹੈ ਕਿ ਗੁਰੂ ਉਹ ਬਣੇ ਜਿਹੜੇ ਪਹਿਲਾਂ ਸਿੱਖ ਬਣੇ ਸਨ, ਪਹਿਲਾਂ ਸਿੱਖ ਬਣੇ ਫਿਰ ਗੁਰੂ ਬਣੇ। ਗੁਰੂ ਅੰਗਦ ਦੇਵ ਜੀ ਪਹਿਲਾਂ ਸਿੱਖ ਸਨ, ਬਾਅਦ ਵਿੱਚ ਗੁਰੂ ਹੋਏ, ਕਿਉਂਕਿ ਉਹ ਜਦੋਂ 7 ਸਾਲ ਤੱਕ ਰਹੇ ਤੇ 7 ਸਾਲ ਦੇ ਵਿੱਚ ਉਹਨਾਂ ਨੇ ਜੋ ਕੁਝ ਕਮਾਇਆ ਉਹ ਸਿੱਖ ਦੀ ਪਰਿਭਾਸ਼ਾ ਹੈ ਵੀ ਸਿੱਖ ਕੀ ਹੁੰਦਾ ਹੈ, ਉਹ ਕਿਵੇਂ ਰਹਿੰਦਾ, ਉਹ ਕਿਵੇਂ ਸੋਚਦਾ ਹੈ, ਕਿਵੇਂ ਬੋਲਦਾ, ਕਿਵੇਂ ਵਿਚਰਦਾ। ਕਿਸੇ ਸਮੇਂ ਕਲਗੀਧਰ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਪੁੱਛਿਆ ਸੀ ਵੀ ਸਿੱਖ ਤਾਂ ਬਹੁਤ ਨੇ ਪਰ ਕੋਈ ਇਸ ਤਰ੍ਹਾਂ ਦਾ ਸਿੱਖ ਦੱਸੋ ਜਿਹੜਾ ਵਿਸ਼ੇਸ਼ ਸਿੱਖ, ਵੱਡਾ ਸਿੱਖ ਬੜੇ ਹੋਏ ਤੇ ਸਾਰੇ ਗੁਰਸਿੱਖ ਜਿਹੜੇ ਨੇ ਪਿਆਰ ਵਾਲੇ ਨੇ, ਸਾਰਿਆਂ ਨੇ ਆਪੋ ਆਪਣੇ ਢੰਗ ਦੇ ਨਾਲ ਗੁਰੂ ਚਰਨਾਂ ਦੇ ਜੀਵਨ ਗੁਜ਼ਾਰਿਆ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਫਿਰ ਨਾਂ ਲਿਆ ਸੀ ਗੁਰੂ ਅੰਗਦ ਦੇਵ ਜੀ ਦਾ, ਕਹਿਣ ਲੱਗੇ ਕਿ ਸਿੱਖ ਸਭ ਤੋਂ ਸ੍ਰੇਸ਼ਟਤਾ ਦੇ ਵਿੱਚ ਵੇਖਣਾ ਤੇ ਫਿਰ ਸਿੱਖ ਨਹੀਂ ਕੋਈ ਗੁਰੂ ਅੰਗਦ ਜਿਹਾ ਹੋਇਆ। ਇਹ ਕਲਗੀਧਰ ਪਾਤਸ਼ਾਹ ਦੇ ਬਚਨ ਨੇ ਵੀ ਗੁਰੂ ਤਾਂ ਉਹ ਹੋਏ ਨੇ, ਗੁਰੂ ਬਣ ਕੇ ਉਹਨਾਂ ਨੇ ਇੰਨਾ ਵੱਡਾ ਵਿਗਿਆਨ ਗਿਆਨ ਵੀ ਦਿੱਤਾ। 63 ਸਲੋਕ ਉਚਾਰੇ ਨੇ ਗੁਰੂ ਅੰਗਦ ਦੇਵ ਤੇ 63 ਸਲੋਕ, ਜਿਵੇਂ ਕਈ ਵਾਰੀ ਅਸੀਂ ਸਾਰੇ ਉਮਰ ਕਹਿੰਦੇ ਰਹੇ 63 ਸਲੋਕ ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 59 ਸ਼ਬਦ 57 ਸਲੋਕ, ਕਿਉਂਕਿ ਸਾਨੂੰ ਯਾਦ ਹੁੰਦਾ ਵੀ ਇੰਨੇ ਹੈ, ਪਰ ਪਤਾ ਉਦੋਂ ਲੱਗਦਾ ਜਦੋਂ ਕਿਤੇ ਸਮਾਂ ਮਿਲੇ ਉਹਦੀ ਵਿਆਖਿਆ ਕੀਤੀ। ਜਿਵੇਂ ਹੁਣ ਭਾਈ ਗੁਰਦਾਸ ਦੀਆਂ ਵਾਰਾਂ ਮੈਂ ਬੜੀ ਵਾਰੀ ਕਿਹਾ ਵੀ ਉਹਨਾਂ ਵਿੱਚ ਆ ਹੈ, ਪਰ ਹੁਣ ਜਦੋਂ ਮੈਂ ਵਿਆਖਿਆ ਕੀਤੀ ਮੈਨੂੰ ਪਤਾ ਲੱਗਾ ਵੀ ਇਹਦੇ ਵਿੱਚ ਹੋਰ ਕਿੰਨਾ ਕੁਝ ਜਿਹੜਾ ਅਜੇ ਤੱਕ ਮੈਂ ਸਮਝਿਆ ਨਹੀਂ ਸੀ। ਉਹ 63 ਸਲੋਕ ਕੀ ਨੇ, ਉਹਨਾਂ 63 ਸਲੋਕਾਂ ਦੇ ਵਿੱਚ ਮੈਨੂੰ ਸਮਾਂ ਮਿਲਿਆ 90 ਘੰਟੇ ਜਾਂ ਮੇਰੇ ਖਿਆਲ 75 ਘੰਟੇ ਉਹਨਾਂ ਦੀ ਵਿਆਖਿਆ ਕਰਨ ਦਾ, ਤਾਂ ਉਹਨਾਂ ਦੇ ਵਿੱਚ ਇੱਕ ਬੜਾ ਵੱਡਾ ਸੁਮੇਲ ਕੀਤਾ ਗਿਆ ਵੀ ਠੰਡੀ ਤੇ ਗਰਮ ਚੀਜ਼ ਮਿਲ ਨਹੀਂ ਸਕਦੀ। ਜੇ ਕੋਈ ਚੀਜ਼ ਠੰਡੀ ਹੈ ਤੇ ਠੰਡੀ ਹੈ, ਜੇ ਗਰਮ ਹੈ ਤੇ ਗਰਮ ਹੈ, ਪਰ ਗੁਰੂ ਅੰਗਦ ਦੇਵ ਜੀ ਦੇ ਸਲੋਕਾਂ ਦੇ ਵਿੱਚ ਠੰਡ ਤੇ ਗਰਮ ਨੂੰ ਇਕੱਠੇ ਕਰ ਦਿੱਤਾ। ਆਮ ਤੌਰ ਤੇ ਬੰਦਾ ਜਿਹੜਾ ਸ਼ਰਧਾਲੂ ਹੋਵੇਗਾ ਸ਼ਰਧਾਲੂ ਰਹਿ ਜਾਏਗਾ, ਉਹ ਗਿਆਨਵਾਨ ਨਹੀਂ ਹੋਵੇਗਾ, ਤੇ ਆਮ ਤੌਰ ਤੇ ਜਿਹੜਾ ਗਿਆਨਵਾਨ ਹੋਏਗਾ ਉਹਦੇ ਕੋਲ ਸ਼ਰਧਾ ਉੱਡ ਜਾਏਗੀ, ਕਿਉਂਕਿ ਇੰਨੀ ਸਮਰਥਾ ਨਹੀਂ ਵੀ ਦੋ ਵਿਰੋਧੀ ਚੀਜ਼ਾਂ ਨੂੰ ਇੱਕ ਥਾਂ ਤੇ ਇਕੱਠੇ ਕਰ ਸਕੇ। ਦੋ ਤੱਤ ਇਕੱਠੇ ਹੋ ਜਾਣ, ਅੱਗ ਤੇ ਪਾਣੀ ਕਿਵੇਂ ਇਕੱਠੇ ਹੋ। ਪਰ ਉਹਨਾਂ ਨੇ ਉੱਥੇ ਕਰ ਦਿੱਤਾ ਸ਼ਰਧਾ ਨੂੰ ਤੇ ਗਿਆਨ ਨੂੰ ਇਕੱਠੇ ਕਰ ਦਿੱਤਾ ਇੱਕ ਥਾਂ ਤੇ। ਜਦੋਂ ਉਹਨਾਂ ਦਾ ਜੀਵਨ ਵਿੱਚ ਵੇਖਦੇ ਨੇ ਉਹਨਾਂ ਦੇ ਸਲੋਕ, ਤੁਸੀਂ ਆਸਾ ਦੀ ਵਾਰ ਵਿੱਚ ਪਿੱਛੇ ਪੜ੍ਹਦੇ ਹੋ, ਉਹ ਕਹਿੰਦੇ ਨੇ ਆਸ਼ਕ ਇਹ ਨਾ ਆਖੀਐ ਜੇ ਲੇਖੇ ਵਰਤੈ ਸੋਏ। ਜਿਹੜਾ ਲੇਖਾ ਕਰਦਾ ਗੁਰੂ ਦੇ ਨਾਲ, ਇੱਕ ਨੇ ਹੀ ਆਸ਼ਕੀ ਦੂਜਾ ਲੱਗਿਆ ਜਾਏ, ਇਹ ਇਸ਼ਕ ਨਹੀਂ ਹੈ, ਇਹ ਧਰਮ ਨਹੀਂ, ਇਹ ਪ੍ਰੀਤ ਨਹੀਂ ਜਿਹੜੀ ਦੁਬਧਾ ਵਿੱਚ ਪੈ ਜਾਂਦੀ ਹੈ, ਤੇ ਜਿਹੜੀ ਲੇਖਾ ਕਰਦੀ ਜਿਹੜੀ ਹਿਸਾਬ ਕਰਦੀ ਗੁਰੂ ਦੇ ਨਾਲ, ਜਿਹੜੀ ਤੋਲਦੀ ਰਹਿੰਦੀ ਹੈ ਵਪਾਰ ਕਰਦੀ ਜਿਹੜੀ ਸਿੱਖੀ। ਵਪਾਰ ਦਾ ਮਤਲਬ ਸੰਸਾਰ ਮੰਗਣ ਦੇ ਨਾਲ ਹੀ ਸਿਰਫ ਸੰਬੰਧ ਰੱਖਣਾ ਗੁਰੂ ਦੇ ਨਾਲ, ਜੇ ਮਿਲ ਗਿਆ ਤੇ ਤੂੰ ਮੇਰਾ ਗੁਰੂ ਹੈ, ਤੇ ਜੇ ਨਹੀਂ ਮਿਲਦਾ ਤੇ ਤੂੰ ਗੁਰੂ ਨਹੀਂ, ਫਿਰ ਜੋਸ਼ੀ ਹੈ, ਫਿਰ ਪੰਡਤ ਤੇ ਫਿਰ ਹੱਥ ਪਕਾਉਣ ਵਾਲਾ। ਜੇ ਤੇ ਗੁਰੂ ਗ੍ਰੰਥ ਸਾਹਿਬ ਕੋਲੋਂ ਮਿਲ ਗਿਆ ਠੀਕ, ਅਰਦਾਸ ਕਰਾਈ, ਪਰ ਨਹੀਂ ਫਿਰ ਕਿਤੇ ਵੇਖਿਆ ਐਡ ਆ ਰਹੇ ਸੀ ਆਹ ਨਗ ਇਹਨੇ ਦਾ ਲਓ ਮੁੰਦਰੀ ਵਿੱਚ ਪਾਓ ਤੁਹਾਡਾ ਕੰਮ ਠੀਕ ਚੱਲੇ, ਉੱਧਰ ਦੌੜ ਗਏ ਉੱਧਰ ਭੱਜ ਗਏ। ਫਿਰ ਕਿਸੇ ਨੇ ਕਿਹਾ ਵੀ ਤੁਸੀਂ ਇਸ ਰੰਗ ਦੀ ਦਾਲ ਚੜਾਓ ਗੁਰੂ ਗ੍ਰੰਥ ਸਾਹਿਬ ਦੇ ਕੇ, ਉਹ ਦਾਲ ਦੇ ਢੇਰ ਲਾ ਦਿੱਤੇ ਸਿੱਖਾਂ ਨੇ ਜਾ ਕੇ। ਇਹ ਪਖੰਡ ਦੱਸਿਆ ਉਹਨਾਂ ਨੇ ਤੇ ਕੀਤਾ ਸਿੱਖ ਨੇ,
उस वेले ज्ञान उड़ गया, उस वेले गुरु की गल पास हो गई, जाग खत्म हो गई। सतगुरु कहते ने जे तेरे को एक शरीर ही नहीं जिद तू कम करना धरत मार्ग से कम किमें करेगा, भय के चरण कर भाव के लोहण शुरत करे नानक कह सियाणी कंत मिलावा होए। ते एक पास श्रद्धा इनी विश्वास इना डूंगा बे अज अद्धी रात गुरु नानक देव जी दे कोल गुरु अंगद देव जी खड़े ने, अजे गुरु नहीं बने, अजे उन्हां दा नाम है भाई लहना, अजे वह सत साल की विद्या चल रही है, पढ़ रहे हैं गुरु नानक देव जी दे कोल। अद्धी रात गुरु नानक साहब जी मंजे ते आराम करते हैं ते भाई लहना कंध नाल लग के खड़े ने, कहिंदे ने सत साल भाई लहने ने नींद भी कंध नाल लग के खड़ी कीती सी, कदी लेटे नहीं सी। जे आराम भी किया तो गुरु नानक के चरणों में ही किया, क्योंकि रब ते गुरु उन्हें कहा गया अतिथि परौना, बाणी में तुसी पढ़ोगे वो परौना है, भलके उठ परौना मेरे घर मेहमान है गुरु ते रब, ते उन्हें हिंदी में कहा गया अतिथि, तिथि का मतलब होती है तारीख डेट, उन्हें हिंदी में तिथि कहते हैं, ते प्रौणे नूं हिंदी दे विच ऐ तिथि कहिंदे वी उहदी तारीख कोई नहीं वी कितन आ रहा है, कोई तारीख नहीं आ ते हुण बन गई ना तारीख, हुण तां सारा कुछ इह चीज़ां सारियां अंदरलियां ते खतम ही हो गईआं, ना कोई प्रौणचारी ना किसे दा कोई आउण दा चार ना जाण दी विदायगी, क्यों क्योंकि जिहने आउणा है उह पहले पता हुंदा आ रहा कित्थे आ गए किहड़े बोर्ड ते, उह फोन ते दसी जांदा। अज तक प्रौना प्रौना रहा ही नहीं, क्योंकि पहले ही पता होता उन्हें आना है इस टाइम आना है, वो सारी खबर है। पहला ये खुशी के चा ता होता से भी कोई ये संपर्क नहीं सी दुनिया का, उस प्रेम को पैदा रखने लिए थोड़ा जा गैप चाहिए, थोड़ी जी दूरी चाहिए। जिन्नी दुनिया अज नेड़े होगी उस तो होर भी नेड़े हो जाएगी आने वाले समय के, ये नेड़ता होर बढ़ जाएगी, पर जिन्नी बाहरों नेड़े हो जाएगी उन्नी अंदरों दूर हो जाएगी, 50% दूर होगी दुनिया। ये कुदरत का नियम तोड़ दिता विज्ञान ने इन चीजा ने, जो पता ही नहीं पहला कोई आता से पता उदो लगता से जो दरवाजा खड़का से आप उन्होंने वेख के फिर बंदे चा भी हों खुशी भी, तो हूँ तो आदमी एक ग्राही नालों नाल गिण के दसदा भी कितने हम की कर रहे हैं। अतिथि गुरु प्रौणा है उहदा कोई ये बजा होया टाइम नहीं भी कदों सिख नूं सददा भी आ अपनी वस्तु लै लै, कोई टाइम नहीं, तां ही ते उहदे विच बड़ी विलक्षणता है गुरु के प्यार विच, क्योंकि दुकान का सौदा नहीं, एक कोट नहीं जिहदी डेट पहला दस दित्ती जांदी भी तू इहदा इहदा कोई समा नहीं, इस करके इहनूं अकाल कहा गया, अकाल पुरख काल उत्ते जिथे कोई टाइम नहीं। इसलिए भाई लहना जी 24 घंटे शरीर की कुछ ना कुछ खुराक आराम करना जतन करते हैं गुरु के कोल ही रहा, क्यों की पता कदों हुक्म हो जाए उठ लैण, अद्धी रात अज अद्धी रात भाई लहना ते कसुते एक कोने में बैठे ने नींद में, गुरु नानक सच्चे पातशाह जी आराम कर रहे हैं। बाहर बदल बहुत तेज हवा आई ते बारिश शुरू हो गई, एक कंध बन रही थी करतारपुर की घटना, करतारपुर जिहड़ा पाकिस्तान में है, दिने अद्धी बन गई सी ते जदों अद्धी रात हुई तेज बारिश आई ते गुरु साहब ने उठ के बाहर वेखिया, एक बारी सी एक झरोका सी भी बाहर तेज मीह आ गया, गुरु नानक देव जी वेख के एक पासे लहणे नूं वेखिया भी थोड़े जे सुते होए ने कोने विच लग गए, आवाज दित्ती कहिंदे लहणिया बस लहना शब्द कहण की देर से लहना सावधान होकर सामने करो, सामने खलो के हाँ जी की हुक्म है, कह लगे जाओ जेडी कंध दिने अद्धी बढ़ाई सी अद्धी रह गई हुणे बढ़ाओ। सत बचन उत्थे कोई हिसाब नहीं काम करता भी मीह पैंदा है बारिश पैंदी है कि अद्धी रात है, उहदा कोई विज्ञान नाल संबंध नहीं,
एक गल चेते रखना, अज मैं कई सज्जन इतने गुरु कहते भी आने वाले बच्चे कहते प्रूफ मंगते ने बदन के धर्म, मैं कहना की आस छड़ दे जिहड़े प्रूफ मंगते हैं धर्म का, मैं कभी धर्मी नहीं जाऊंगा, नहीं हो सकते, बिल्कुल नहीं हो सकते। कहते प्रूफ दे की, कोई प्रूफ नहीं है, इन मनना पड़ेगा। हाँ जो तुम मनोगे फिर तुम्हें प्रूफ मिलने शुरू हो जाएंगे। ये नहीं भी ये अन्ना काम है, एक एक चीज मिली हुई है, पर एक गल कसवटी ए फीस इको है, पहला तो बेशर्त मनौत से जाना पड़ेगा, कोई प्रूफ नहीं मिलेगा। एवं नहीं मैं कई कहते क्लास पाओ इन्हों करो, मैं क्या भी गल की करनी गुरबाणी की कर लो, जे कहो पहला सिद्ध करो रब तो फिर असं मनना, कोई रब नहीं, क्योंकि किवें मनेगा। जे किसी आदमी की तली के उत्ते किसी बूटे का बीज रख दो, मान लो किसी बूटे का बीज है, अंब की गिटक है, ते तली ते रख के एक बंदा दूजे को पुछता है भाई आ की है, ते दसन वाला कहता जी ये गिटक है अंब की, वो कहता नहीं गिटक नहीं अंब है, अंब का बूटा है, अंब का रुख है, इनू हजार अंब लगे ने, वो कहेगा सबूत है ही नहीं सामने अंब दिसदे ने। हुण वेखण वाले की अख वेख रही तजर्बे विच है, वो कहता अंब इहदे विच है तां विच बूटा है, इहदे विच टहनी है, इहदे विच पत्ते ने, वो कहता भी तू झूठ बोलना प्रूफ दे, इहदे सबूत दे। वो कहता जे सबूत देना तां इहनू जाके जमीन विच बीज पई लो, बीज इहदे जमीन दे विच, बीजण तों बाद इहनू पाणी पा, फिर इहदी उडीक कर, फिर इहदी राखी कर, फिर इनू रोज वेख्या कर, फिर एक बूटा उगेगा, फिर इन स्प्रे करनी पेगी, फिर खाद पानी पेगी, फिर इसकी राखी करनी पेगी, हनेरी तो बचाना पेगा, तो लंबी उड़ीक तो बाद एक दिन अंब का बूटा बनेगा, तो फिर उन्होंने अंब लगनगे। सीधा अंब मैं तेन नहीं विखा सकता, हूँ अज का आदमी कहता भी अंब हमने विखाओ, तली करना कुछ ना पवे। गुरु साहब कहते भी गुरबाणी एक बीज है, जीवन में बीज जाके अज नहीं जरूरी, समा लगेगा, प्रोसीजर लगना पड़ेगा, जब निकलेगा फिर इन फल लगन। कबीर ऐसा बीज बोए जो बारह मास परंत शीतल फाया छाया गहर फल, पंखी केल करंत, पर बीजेगा तो तां होगेगा। जे नहीं बीजता, जे मन नहीं सौंपता गुरु नूं, फिर संभावना नहीं। इस करके सब तो पहला बीज सौंपना, मन सौंपना, बड़ी गुरु चरणा दे विच मन बेचै सतगुर कै पास, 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 सेवक कै कारज रास, दिस सेवक कै कारज रास, दिस सेवक कै कारज रास, दिस सेवक कै कारज रास। मन बेचण दा मतलब है बीज बेच दिता धर्म दा, फिर उड़ीक करनी पैगी। ज्यों ज्यों उड़ीक करेगा, उड़ीक करदिया करदिया समा लगेगा, तां अगे कोई चीज आएगी। पहले दिन यह कोई यूनिवर्सिटी का कोर्स नहीं कि सवाल कट के क्वेश्चन का आंसर दे दे, गल खत्म हो गई। तो विद्या संसार की है, धर्म एक घटना है जिहड़ी अंदर वापरती बंदे, वो कोई विद्या नहीं है। इस करके सतगुरु ने कहा दैणिया जा, बार कल वाली जिहड़ी अद्धी कंध सी उहनूं बना, हुण उदों कंधा बणदियां सी गारे नाल मिट्टी नाल, अज मैनूं इदां नहीं सी। भाई लैणा जी ने बाहर वेख्या मीह पैंदा, बदल चमकदा, पर उत्थे की मतलब, उत्थे तां दिने तुरन, उत्थे रात तुरन, नए अटकण अटकण अड़न मुड़न, उत्थे तुरी गया बण आउंदी है। बाहर चले गए, एक बंदा आया
ਉੱਥੇ ਜਾ ਕੇ ਚੁੱਕ ਕੇ ਸਿੱਲ ਕਿੱਲੀ ਉੱਤੇ ਲਾਉਂਦੇ ਨੇ, ਉੱਤੋਂ ਤੇਜ ਮੀਂਹ ਪੈਂਦਾ, ਕੰਗ ਤੇਜ ਮੀਂਹ ਪੈਂਦਾ। ਹੁਣ ਜੇ ਇਹਨੂੰ ਅੱਜ ਕੱਲ੍ਹ ਦਾ ਪੜ੍ਹਿਆ ਲਿਖਿਆ ਬੰਦਾ ਸੁਣੇਗਾ, ਉਹ ਕਹੇਗਾ ਇਤਿਹਾਸ ਗਲਤ ਹੈ। ਕਿਉਂ? ਕਹੇਗਾ ਦੌੜ ਕੀ ਰਾਤ ਨੂੰ ਕੰਧ ਬਣਾਉਣ ਦੀ, ਸਵੇਰੇ ਦਿਨ ਨਹੀਂ ਚੜ੍ਹਦਾ। ਉਹ ਲਾਉਂਦੇ ਨੇ ਕੰਧ ਦੇ ਉੱਤੇ, ਇੱਟ ਮੀਂਹ ਪੈਂਦਾ ਉਹ ਡਿੱਗ ਪੈਂਦੀ, ਫਿਰ ਲਾਉਂਦੇ ਨੇ ਫਿਰ ਡਿੱਗ ਪੈਂਦੀ। ਉਹ ਆਵਾਜ਼ ਆਉਂਦੀ ਇਹਦੇ ਚਿਰ ਨੂੰ 2 ਵਜੇ, ਪਿੱਛੋਂ ਹੋਰ ਸਿੱਖ ਉੱਠ ਕੇ ਉਹਦਾ ਵੇਖਿਆ ਵੀ ਲਹਿਣਾ ਕੀ ਕਰਦਾ। ਅੱਗੇ ਵੀ ਕਹਿੰਦੇ ਸੀ ਇਸ ਤਰ੍ਹਾਂ ਦੇ ਕੰਮ। ਇੱਕ ਨੇ ਪਿੱਛੋਂ ਆਵਾਜ਼ ਦਿੱਤੀ ਵੀ ਲਹਿਣਾ ਕੰਧ ਬਣਾ ਰਿਹਾ। ਉਹਨੇ ਕਿਹਾ ਲਹਿਣੇ ਆ ਇਹ ਕੀ ਕਰਨਾ, ਇਹਦਾ ਫਾਇਦਾ ਹੈ? ਸਵੇਰੇ ਦਿਨ ਚੜ੍ਹਦਾ, ਰਾਤ ਨੂੰ ਲੱਗਣਾ। ਸਵੇਰੇ ਕਰੀ ਕੰਮ ਤੇ ਭਾਈ ਲਹਿਣਾ ਕਹਿੰਦਾ ਮੈਂ ਪੜ੍ਹ ਰਿਹਾ। ਕਹਿੰਦੇ ਤੂੰ ਪੜ੍ਹ ਰਿਹਾ, ਤੇਰੀ ਕਿਤਾਬ ਦਿਸਦੀ ਨਹੀਂ। ਨਾਲੇ ਇਹ ਵੀ ਕੋਈ ਸਕੂਲ ਦਾ ਟਾਈਮ ਹੈ, ਕੋਈ ਟਾਈਮ ਤਾਂ ਹੁੰਦਾ ਨਾ ਸਕੂਲ ਦਾ। ਤੇ ਭਾਈ ਲਹਿਣਾ ਨੇ ਕਿਹਾ ਵੀ ਗੁਰੂ ਕੇ ਸਿਖਾਓ, ਵੇਖ ਸਾਹਮਣੇ ਬਾਰੀ ਵੱਲ, ਝਰੋਖੇ ਵੱਲ ਵੇਖ, ਮੇਰਾ ਟੀਚਰ ਵਿੱਚੋਂ ਵੇਖ ਰਿਹਾ, ਮੇਰਾ ਅਧਿਆਪਕ ਗੁਰੂ ਨਾਨਕ ਮੇਰੇ ਵੱਲ ਸੇਧ ਲਾ ਕੇ ਕਹਿੰਦਾ, ਉਹ ਮੈਨੂੰ ਪੜ੍ਹਾ ਰਿਹਾ। ਕਹਿੰਦੇ ਇਸ ਵੇਲੇ, ਕਹਿੰਦੇ ਦੁਨੀਆਂ ਦੇ ਸਕੂਲ ਜਦੋਂ ਬੰਦ ਹੁੰਦੇ ਨੇ, ਗੁਰੂ ਨਾਨਕ ਦਾ ਸਕੂਲ ਉਦੋਂ ਖੁੱਲਦਾ ਹੈ। ਦੋਵਾਂ ਵਿੱਚ ਹੀ ਫਰਕ ਹੈ। ਉੱਥੇ ਵਿਦਿਆ ਉਹ ਵੀ ਛੁਪਦੀ ਜਦੋਂ ਇੱਥੇ ਸਾਰੇ ਡਿੱਗ ਪੈਂਦੇ ਥੱਕ ਟੁੱਟ। ਉਹਨੇ ਕਿਹਾ ਵੀ ਹੁਣ ਇੱਟ ਲਾਉਣ ਦਾ ਫਾਇਦਾ ਹੀ ਨਹੀਂ, ਉਹ ਡਿੱਗ ਪੈਂਦੀ ਨਾਲੋਂ ਨਾਲ। ਤੇ ਭਾਈ ਲਹਿਣੇ ਨੇ ਕਿਹਾ ਸੀ ਮੇਰਾ ਮਤਲਬ ਇਹ ਨਹੀਂ ਵੀ ਇੱਟ ਖਲੋਂਦੀ ਹੈ ਕਿ ਨਹੀਂ ਖਲੋਂਦੀ, ਮੇਰਾ ਕੰਮ ਹੈ ਗੁਰੂ ਨਾਨਕ ਨੇ ਹੁਕਮ ਕੀਤਾ ਇੱਟਾਂ ਦਾ, ਮੈਂ ਲਾਈ ਜਾਂਦਾ, ਖਲੋਣੀ ਨਾ ਖਲੋਣੀ ਇਹ ਕੰਮ ਗੁਰੂ ਨਾਨਕ ਦਾ, ਲਹਿਣੇ ਦਾ ਕੰਮ ਨਹੀਂ ਹੈ। ਇਹਨੂੰ ਕਹਿੰਦੇ ਸਿੱਖੀ ਦੀ ਪਰਿਭਾਸ਼ਾ, ਇਹਨੂੰ ਕਹਿੰਦੇ ਗਿਆਨ ਅੰਜਨ ਗੁਰਦਿਆ, ਇਹਨੂੰ ਗਿਆਨ ਦੇ ਅਰਥ ਹੋਣਗੇ ਗਹਿਰਾ ਵਿਸ਼ਵਾਸ, ਜਿੱਥੇ ਗੁਰੂ ਨੇ ਜੋ ਕਿਹਾ ਹੈ ਜੇ ਉਹਦੇ ਵਿੱਚੋਂ ਅੱਜ ਕੁਝ ਨਹੀਂ ਨਿਕਲਦਾ ਸਿੱਖ ਫਿਰ ਵੀ ਕਰੀ ਜਾਂਦਾ। ਉਹ ਇਹ ਵੀ ਕਹੇਗਾ ਵੀ ਨਿਤਨੇਮ ਕਰਨਾ ਤੇ ਵਿੱਚੋਂ ਨਿਕਲਦਾ ਨਹੀਂ, ਵਿੱਚੋਂ ਉਹਨੂੰ ਕੀ ਪਤਾ ਵੀ ਕੀ ਹੋ ਰਿਹਾ, ਉਹਦਾ ਕੰਮ ਨਹੀਂ ਹੈ। ਉਹਨੂੰ ਬਾਅਦ ਵਿੱਚ ਪਤਾ ਲੱਗੇਗਾ ਵੀ ਜੋ ਕੁਝ ਤੂੰ ਕੀਤਾ ਸੀ ਉਹ ਇੱਕ ਪਲ ਵੀ ਬਿਰਥਾ ਨਹੀਂ ਗਿਆ, ਇੱਕ ਦਿਲ ਵੀ ਜਿਹੜੀ ਘਾਲ ਸੀ ਬਿਰਥੀ ਨਹੀਂ ਗਈ, ਪਰ ਉਦੋਂ ਤੈਨੂੰ ਤਾਂ ਨਹੀਂ ਦਿਸੀ ਵੀ ਤੇਰੇ ਵਿੱਚ ਸਮਰੱਥਾ ਹੀ ਨਹੀਂ ਸੀ, ਜੇ ਤੈਨੂੰ ਦਿਸ ਪੈਂਦੀ ਤੂੰ ਸਵੇਰੇ ਗਵਾ ਦੇਣੀ ਸੀ ਨਾਲ। ਜਦੋਂ ਕਿਸੇ ਦਾ ਪੁੱਤਰ ਸ਼ਰਾਬੀ ਕਬਾਬੀ ਹੋਵੇ ਤੇ ਉਹਦਾ ਪਿਤਾ ਉਹ ਦੂਜਿਆਂ ਦੇ ਨਾਂ ਜਾਇਦਾਦ ਦਵਾ ਦਿੰਦਾ, ਉਹਦੇ ਨਹੀਂ ਦਵਾਉਂਦਾ, ਬੜਾ ਲੜਾਈ ਝਗੜਾ ਵੀ ਹੁੰਦਾ ਘਰਾਂ ਦੇ ਵਿੱਚ, ਉਹ ਬੰਦੇ ਇਕੱਠੇ ਕਰਕੇ ਲਿਜਾਂਦਾ ਵੀ ਜਦੋਂ ਮੈਂ ਵੀ ਦੂਜੇ ਭਰਾਵਾਂ ਦੇ ਨਾਲ ਤਾਂ ਮੇਰੇ ਨਾਂ ਤੇ ਇਹ ਜ਼ਮੀਨ ਕਿਉਂ ਨਹੀਂ ਲਵਾ ਰਿਹਾ। ਉਹ ਫਿਰ ਜਵਾਬ ਦਿੰਦਾ ਵੀ ਲਵਾਉਂਦਾ ਤਾਂ ਨਹੀਂ, ਇਹਨੇ ਸਾਰੀ ਵੇਚ ਕੇ ਖਾ ਜਾਣੀ ਹੈ ਤੇ ਮੈਂ ਨਹੀਂ ਚਾਹੁੰਦਾ ਇਹ ਜਾਇਦਾਦ ਖਰਾਬ ਹੋ ਜਾਵੇ। ਜਿੱਦਣ ਇਹ ਸਿਆਣਾ ਹੋ ਜਾਏਗਾ ਇਹ ਸ਼ਰਾਬਾਂ ਕਬਾਬਾਂ ਛੱਡ ਦੇਗਾ, ਉਸ ਦਿਨ ਲਵਾ ਦੇਗਾ। ਸਿੱਖ ਨਿਤਨੇਮ ਕਰੀ ਜਾਂਦਾ ਕਰੀ ਜਾਂਦਾ, ਪਰ ਇੰਝ ਲੱਗਦਾ ਗੁਰੂ ਉਹਨੂੰ ਦਿੰਦਾ ਕੁਝ ਵੀ ਨਹੀਂ, ਉਹਦਾ ਇਕੱਠਾ ਹੋ ਜਾਂਦਾ ਗੁਰੂ ਦੇ ਖਾਤੇ ਵਿੱਚ ਇਕੱਠਾ ਹੋ ਜਾਂਦਾ। ਜਿਸ ਦਿਨ ਉਹਨੂੰ ਪਤਾ ਲੱਗੇਗਾ ਨਾ ਵੀ ਹੁਣ ਵੇਚ ਕੇ ਨਹੀਂ ਖਾਏਗਾ, ਖਰਾਬ ਨਹੀਂ ਕਰੇਗਾ, ਕਿਉਂਕਿ ਧਰਮ ਨੂੰ ਕਮਾਉਣਾ ਜਿੰਨਾ ਔਖਾ ਹੈ ਓਨਾ ਔਖਾ ਉਹਨੂੰ ਬਚਾ ਕੇ ਰੱਖਣਾ ਉਸ ਤੋਂ ਵੀ ਔਖਾ। ਵੱਧ ਥੋੜ੍ਹੀ ਸੇਵ ਗਵਾਈ ਹੈ, ਸੇਵਾ ਗਵਾ ਦੇ ਦੀ ਹੈ। ਇੱਥੇ ਕਿਸੇ ਨੇ ਬੜੇ ਹੱਥ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਹੱਥ ਠੀਕ ਹੋਣਗੇ, ਪਰ ਗੱਲ ਬਹੁਤ ਜਚਦੀ। ਉਹ ਕਹਿੰਦਾ ਵੱਧ ਥੋੜ੍ਹੀ ਸੇਵ ਗਵਾਈ ਹੈ, ਉਹਨੇ ਸੇਵ ਨੂੰ ਅੰਗਰੇਜ਼ੀ ਨਾਲ ਜੋੜ ਦਿੱਤਾ, ਸੇਵਿੰਗ ਅਕਾਊਂਟ ਜਮਾ ਕੀਤਾ ਹੋਇਆ, ਗੱਲ ਸੇਵ ਕੀਤਾ ਹੋਇਆ। ਸੇਵਾ ਸਿਮਰਨ ਜਿਹੜਾ ਸਿੱਖ ਕਰਦਾ ਉਹਦਾ ਜਾਂਦਾ ਕਿਤੇ ਵੀ ਨਹੀਂ, ਤੁਸੀਂ ਇੱਕ ਵਾਰੀ ਵਾਹਿਗੁਰੂ ਕਹੋ ਕਿਤੇ ਨਹੀਂ ਜਾਏ, ਇੱਕ ਤਿਲ ਨਹੀਂ ਭਰਨਾ ਘਰ ਦੇ ਗੁਰਬਾਣੀ ਦਾ ਪੈਸਾ, ਕਿੱਥੇ ਚਲਾ ਗਿਆ ਉਹ? ਨਾਲੋ ਨਾਲ ਚਲਾ ਗਿਆ ਗੁਰੂ ਕੋਲ। ਜਿੱਦਣ ਅਸੀਂ ਸਿਆਣੇ ਹੋ ਜਾਵਾਂਗੇ ਗੁਰੂ ਨੇ ਸਾਨੂੰ ਦੇ ਦੇਣਾ ਵਾਪਸ ਕਈ ਗੁਣਾ ਕਰ। ਇਸ ਕਰਕੇ ਜਦੋਂ ਉੱਥੇ ਭਾਈ ਲਹਿਣਾ ਜੀ ਇੱਟਾਂ ਲਾ ਰਹੇ ਨੇ ਤਾਂ ਉਹ ਲੱਗਦੀਆਂ ਨੇ ਡਿੱਗਦੀਆਂ ਨੇ, ਬੜਿਆਂ ਨੇ ਸਵਾਲ ਕੀਤੇ, ਬੜਿਆਂ ਨੇ ਸਵਾਲ ਕੀਤੇ, ਪ੍ਰੋਫੈਸਰ ਹੀ ਹੋਣਗੇ ਮੇਰੇ ਖਿਆਲ ਵਿੱਚ ਸਵਾਲ ਕਰਨ ਵਾਲੇ, ਵੀ ਕੀ ਲੋੜ, ਕੀ ਫਾਇਦਾ ਇਹਦਾ।
ਉਹ ਕਹਿੰਦੇ ਵੀ ਫਾਇਦੇ ਦੀ ਇਹਦੇ ਵਿੱਚ ਕੋਈ ਗੱਲ ਨਹੀਂ, ਇਹ ਤਾਂ ਗੱਲ ਇੰਨੀ ਕੁ ਜਿਹੜੀ ਕੰਧ ਮੈਂ ਬਣਾ ਰਿਹਾ ਇਹ ਕੰਮ ਗੁਰੂ ਨਾਨਕ ਦਾ ਹੁਕਮ ਹੈ। ਦੂਜੀ ਗੱਲ ਤੁਸੀਂ ਕਹਿੰਦੇ ਹੋ ਮੀਂਹ ਹਟੇਗਾ ਤੇ ਕੰਧ ਬਣੇਗੀ, ਧਰਮ ਦੀ ਕੰਧ ਹਮੇਸ਼ਾ ਮੀਂਹ ਪੈਂਦੇ ਦੇ ਵਿੱਚ ਹੀ ਬਣਦੀ ਹੈ, ਮੀਂਹ ਹਟੇ ਤੇ ਨਹੀਂ ਬਣਦੀ। ਬੜੇ ਲੋਕ ਕਹਿੰਦੇ ਨੇ ਜੀ ਆਹ ਕਰ ਲਈਏ ਫਿਰ ਬਣਾਂਗੇ ਸਿੱਖ, ਆਹ ਨਬੇੜੀ ਬੜੇ ਮੈਨੂੰ ਮਿਲੇ ਕਹਿੰਦੇ ਅਗਲੇ ਸਾਲ ਅਜੇ ਮੀਂਹ ਪੈਂਦਾ ਤਾਂ ਜੀ ਬੜਾ ਕਾਰੋਬਾਰ ਦਾ, ਅਜੇ ਬੱਚੇ ਵਿਆਹੁਣੇ ਨੇ, ਅਜੇ ਇਹ ਮੀਂਹ ਪੈ ਰਿਹਾ ਨਾ ਸਾਰਾ, ਇਹ ਮੀਂਹ ਦੇ ਵਿੱਚ ਜਿਹੜਾ ਬਣਾ ਗਿਆ ਜਦੋਂ ਮੀਂਹ ਬੰਦ ਹੋਣਾ ਉਦੋਂ ਸਾਰਾ ਕੁਝ ਬੰਦ ਹੋ ਜਾਣਾ ਨਾਲ, ਫਿਰ ਕਰ ਕੋਈ ਨਹੀਂ ਸਕਦਾ। ਇਸ ਕਰਕੇ ਕਹਿੰਦੇ ਨੇ ਭਾਈ ਗੁਰਦਾਸ ਜੀ ਇੱਕ ਜਵਾਬ ਦੇ ਰਹੇ ਨੇ ਸਾਡਾ ਵੀ ਗੁਰੂ ਨਾਨਕ ਦੇਵ ਜੀ ਉਹ ਕੌਣ ਨੇ, ਮੈਂ ਸਮੇਂ ਵਿੱਚ ਜਿਹੜਾ ਵਿਸ਼ਾ ਹੈ ਅੱਜ ਦਾ ਵੀ ਗੁਰੂ ਨਾਨਕ ਜੀ ਕੌਣ ਨੇ, ਕਿਸੇ ਬੰਦੇ ਨੂੰ ਪੁੱਛਣ ਦੀ ਲੋੜ ਨਹੀਂ। ਭਾਈ ਗੁਰਦਾਸ ਜੀ ਦੀ 20ਵੀਂ ਪੌੜੀ ਦੀ 1ਵੀਂ ਪੰਕਤੀ ਪੜ੍ਹੋ, ਆਪ ਪੜ੍ਹ ਸਕਦੇ ਹੋ ਇਹਦੇ ਅਰਥ, ਤੇ ਭਾਈ ਗੁਰਦਾਸ ਜੀ ਜਵਾਬ ਦੇਣਗੇ ਗੁਰੂ ਨਾਨਕ ਕੌਣ ਨੇ। ਉਹ ਕਹਿੰਦੇ ਸਤਿਗੁਰੂ ਨਾਨਕ ਦੇਵੋ, ਗੁਰੂ ਨਾਨਕ ਚਾਨਣ ਸਰੂਪ ਗਿਆਨ ਰੂਪ ਹੈ, ਆਪ ਉਪਾਇਆ, ਪਰਮੇਸ਼ਰ ਨੇ ਆਪਣਾ ਆਪ ਹੀ ਉਪਾਇਆ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਸਰੂਪ ਨੇ, ਕਦੋਂ ਪਰਮੇਸ਼ਰ ਸਰੂਪ ਨੇ, ਜਦੋਂ ਜਪਜੀ ਸਾਹਿਬ ਦੇ ਰੂਪ ਵਿੱਚ ਨੇ। ਵਾਹੂ ਵਾਹੂ ਬਾਣੀ ਨਿਰੰਕਾਰ ਹੈ ਤਿਸ ਜੇਵਟ ਅਮਰ ਨਾ ਕੋਏ, ਉਹ ਸਦਾ ਨੇ, ਜੁਗੋ ਜੁਗ ਅਟਲ ਨੇ, ਪਰਮੇਸ਼ਰ ਨੇ, ਰੱਬ ਹੈ। ਗੁਰੂ ਨਾਨਕ ਦੇਵ ਜੀ ਨੇ ਐਸਾ ਰੂਪ ਧਾਰਿਆ ਜਿਹਦਾ ਕਦੇ ਵਿਨਾਸ਼ ਨਹੀਂ, ਕਦੇ ਖਾਤਮਾ ਨਹੀਂ, ਸ਼ਬਦ ਦਾ ਰੂਪ, ਉਹ ਰੱਬ ਦਾ ਸਰੂਪ ਨੇ। ਇਹ ਭਾਈ ਗੁਰਦਾਸ ਜੀ ਦਾ ਜਿਹੜਾ ਜਵਾਬ ਹੈ ਕਿ ਗੁਰੂ ਨਾਨਕ ਪਰਮੇਸ਼ਰ ਸਰੂਪ ਨੇ। ਫਿਰ ਉਸ ਤੋਂ ਅੱਗੇ ਕਹਿੰਦੇ ਗੁਰੂ ਅੰਗਦ ਗੁਰਸਿੱਖ ਬਬਾਣੇ ਆਇਆ, ਗੁਰੂ ਨਾਨਕ ਦੇਵ ਜੀ ਦੇ ਕੋਲ, ਬਬਾਣੇ ਦਾ ਅਰਥ ਹੈ ਬਾਬਾ ਜੀ ਦੇ ਕੋਲ, ਬਾਬੇ ਨਾਨਕ ਦੇ ਕੋਲ ਗੁਰੂ ਅੰਗਦ ਦੇਵ ਆਏ, ਉਹ ਗੁਰਸਿੱਖ ਬਣ ਕੇ ਆਏ ਤੇ ਉਹਨਾਂ ਨੇ ਗੁਰਸਿੱਖੀ ਕਮਾਈ ਜੀਵਨ ਦੇ ਵਿੱਚ, ਸਿੱਖ ਬਣੇ ਪਹਿਲਾਂ 7 ਸਾਲ ਦੀ ਕਮਾਈ ਤੋਂ ਬਾਅਦ ਇੱਕ ਦਿਨ ਉਹਦੇ ਵਿੱਚ ਕਈ ਘਸਵੱਟੀਆਂ ਲੱਗੀਆਂ, ਕਈ ਗੁਰੂ ਨਾਨਕ ਦੇਵ ਜੀ ਨੇ ਕਦੀ ਮੁਰਦਾ ਖਾਣ ਲਈ ਕਿਹਾ, ਕਦੀ ਜਿਵੇਂ ਹੁਣ ਤੁਸੀਂ ਸੁਣਿਆ, ਕਦੀ ਚਿੱਕੜ ਵਿੱਚੋਂ ਭਾਂਡਾ ਕੱਢਣ ਲਈ ਕਿਹਾ, ਕਦੀ ਕਹਿੰਦੇ ਨੇ ਲੈਣਿਆਂ ਮੁੱਠ ਬੰਦ ਕਰ ਲਈ। ਸਿੱਖ ਕਈ ਬੈਠੇ ਨੇ, ਇੱਕ ਨੂੰ ਪੁੱਛਦੇ ਮੇਰੀ ਮੁੱਠ ਵਿੱਚ ਕੀ, ਇੱਕ ਕਹਿੰਦਾ 1 ਰੁਪਈਆ, ਦੂਸਰਾ ਕਹਿੰਦਾ ਇਹਦੇ ਵਿੱਚ 10 ਰੁਪਈਏ ਨੇ, ਤੀਜਾ ਕਹਿੰਦਾ ਕੁਝ ਵੀ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਭਾਈ ਲੈਣਿਆ ਤੂੰ ਦੱਸ ਮੇਰੀ ਮੁੱਠ ਵਿੱਚ ਕੀ ਹੈ, ਕਿਉਂਕਿ ਉਹਨੇ ਇੱਕ ਨੇ ਕਹਿ ਦਿੱਤਾ ਸੀ ਕੁਝ ਵੀ ਨਹੀਂ, ਹੁਣ ਇਹ ਵੀ ਵਿਆਖਿਆ। ਭਾਈ ਲੈਣੇ ਨੂੰ ਪੁੱਛਿਆ ਵੀ ਮੇਰੀ ਮੁੱਠ ਵਿੱਚ ਕੀ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ, ਗੁਰੂ ਨਾਨਕ ਦੇਵ ਜੀ ਪੁੱਛਦੇ ਨੇ ਤੇ ਭਾਈ ਲੈਣੇ ਵੀ ਉੱਠ ਕੇ ਖਲੋ ਗਏ, 2 ਗੱਲਾਂ ਕਹੀਆਂ ਸਨ, ਕਹਿਣ ਲੱਗੇ ਸਤਿਗੁਰੂ ਪਹਿਲੀ ਗੱਲ ਸਿੱਖ ਥੋੜੀ ਜਾਣਦਾ ਗੁਰੂ ਦੀ ਮੁੱਠ ਵਿੱਚ ਕੀ ਹੋ ਜਾਂਦਾ, ਇਹ ਦਾਵਾ ਕਰਨੀ ਗਲਤ। ਜੇ ਇੱਕ ਸਿੱਖ ਬਹਿ ਕੇ ਕਹਿ ਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆ ਹੈ, ਮੈਂ ਸਾਰਾ ਕੁਝ ਕਈ ਤਾਂ ਇੱਥੋਂ ਤੱਕ ਚਲੇ ਜਾਂਦੇ, ਕਹਿੰਦੇ ਨਿਚੋੜ ਹੈ ਸਾਰੇ ਗੁਰੂ ਗ੍ਰੰਥ ਸਾਹਿਬ, ਵੀ ਤੂੰ ਨਿਚੋੜਿਆ। ਸਿੱਖ ਦੀ ਕੀ ਮਜਾਲ ਕਿ ਗੁਰੂ ਦਾ ਨਿਚੋੜ ਕੱਢੇ, ਉਹ ਕਹਿੰਦਾ ਮੈਂ ਨਿਚੋੜ ਹੈ। ਭਾਈ ਲੈਣਾ ਜੀ ਨੇ ਕਿਹਾ ਵੀ ਪਹਿਲੀ ਗੱਲ ਤੁਹਾਡੀ ਮੁੱਠ ਵਿੱਚ ਕਿੰਨਾ ਕੁਝ ਮੈਂ ਨਹੀਂ ਜਾਣ ਸਕਦਾ, ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਫਿਰ ਵੀ ਕੁਝ ਨਾ ਕੁਝ ਤੇ ਦੱਸੋ, ਤੇ ਜਵਾਬ ਮਿਲਿਆ ਸੀ ਸੱਚੇ ਪਾਤਸ਼ਾਹ ਦੀਨ ਦੁਨੀਆ ਦੀ ਕੋਈ ਦਾਤ ਨਹੀਂ ਜਿਹੜੀ ਤੁਹਾਡੀ ਮੁੱਠ ਵਿੱਚ ਨਹੀਂ, ਇਹ ਜਵਾਬ ਸਿੱਖ ਦਾ ਸਹੀ। ਇੱਥੋਂ ਉਹਨਾਂ ਨੇ ਕਈ ਘਸਵੱਟੀਆਂ ਵਿੱਚੋਂ ਲੰਘੇ, ਅੱਗੇ ਨਿਕਲੇ ਤੇ ਇੱਕ ਅਖੀਰਲੀ ਕਿਉਂਕਿ ਘਸਵੱਟੀ ਲਾਈ ਜਿਹਨਾਂ ਸਿੱਖ ਤੋਂ ਗੁਰੂ ਬਣਾ ਦਿੱਤਾ, ਗੁਰਤਾ ਗੱਦੀ ਤੇ ਬਿਠਾ ਦਿੱਤਾ, ਤੇ ਗੁਰਤਾ ਗੱਦੀ ਤੇ ਤੁਸੀਂ ਕਦੀ ਸੋਚੋ ਵੀ ਜਿਸ ਗੁਰੂ ਅੱਗੇ ਕਦੀ ਅੱਗ ਚੁੱਕ ਕੇ ਵੇਖਿਆ ਨਹੀਂ ਸੀ ਗੁਰੂ ਨਾਨਕ ਦੇਵ ਜੀ ਨੂੰ, ਅੱਜ ਉਸ ਗੁਰੂ ਨੇ ਗੱਦੀ ਤੇ ਬਿਠਾ ਕੇ ਨਾ ਅੱਗੇ ਖਲੋ ਗਏ ਗੁਰੂ ਨਾਨਕ ਦੇਵ ਜੀ, ਪਹਿਲਾਂ ਤੇ ਉਹ ਪੋਥੀ ਦਿੱਤੀ ਬਾਣੀ ਵਾਲੀ, ਫਿਰ ਇੱਕ ਕਮਰ ਕੱਸਾ ਦਿੱਤਾ, ਇਸ ਤਰ੍ਹਾਂ ਤਖ਼ਤ ਤੇ ਬੈਠੇ ਨੇ ਭਾਈ ਲਹਿਣਾ ਜੀ ਤੇ ਗੁਰੂ ਨਾਨਕ ਦੇਵ ਜੀ ਅੱਗੇ ਖੜੇ ਨੇ, ਤੇ ਲਹਿਣੇ ਨੂੰ ਹਿੰਮਤ ਨਹੀਂ ਪੈਂਦੀ ਸਿੱਧਾ ਬੈਠਣ ਦੀ,
ਜਦੋਂ ਸਾਹਮਣੇ ਖੜੇ ਨੇ ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਲੈਣਿਆ ਅੱਜ ਤੇਰੀ ਸਭ ਤੋਂ ਅਖੀਰਲੀ ਤੇ ਵੱਡੀ ਕਸਵੱਟੀ ਵੱਡਾ ਟੈਸਟ ਤੇ ਥੋੜਾ ਜਿਹਾ ਤਗੜਾ ਹੋ ਕੇ ਸਹਿਣ ਕਰੀ। ਹੁਣ ਭਾਈ ਲੈਣਾ ਜੀ ਨੂੰ ਪਤਾ ਨੀ ਕਿਉਂਕਿ ਟੈਸਟ ਉਹ ਹੁੰਦਾ ਕਿ ਜਿਹੜਾ ਪਹਿਲਾਂ ਦੱਸਿਆ ਨਾ ਜਾਏ। ਜੇ ਕੁਐਸਚਨ ਪੇਪਰ ਲੀਕ ਹੋ ਗਿਆ ਅੱਜ ਅਸੀਂ ਵੀ ਟੈਸਟ ਦੇ ਰਹੇ ਗੁਰੂ ਨੂੰ ਪਰ ਉਹਨਾਂ ਕੁਐਸਚਨ ਪੇਪਰਾਂ ਦੀ ਜਿਹੜੇ ਪੁਰਾਣੇ ਸੀ ਉਹ ਚੀਜ਼ਾਂ ਚੱਲ ਰਹੀਆਂ। ਨਵਾਂ ਜੇ ਕੋ ਆ ਗਿਆ ਤੇ ਅਸੀਂ ਕਹਿੰਦੇ ਹਾਂ ਤੇ ਪਹਿਲਾਂ ਹੋਇਆ ਨੀ ਸੀ। ਟੈਸਟ ਹੁੰਦਾ ਹੀ ਨਵਾਂ ਹੈ। ਟੈਸਟ ਦੇ ਅਰਥ ਪੁਰਾਣੇ ਨਾਲ ਹੈ ਹੀ ਨਹੀਂ, ਪੁਰਾਣਾ ਸੀ ਉਹ। ਗੁਰੂ ਨਾਨਕ ਦੇਵ ਜੀ ਕਹਿੰਦੇ ਲੈਣਿਆ ਹੁਣ ਧਿਆਨ ਦੇਈ, ਅੱਜ ਤੇਰਾ ਆਖਰੀ ਟੈਸਟ ਹੈ ਤੇ ਦੱਸਿਆ ਨਹੀਂ ਕੀ ਹੈ। ਉਹ ਟੈਸਟ ਕਿਹੜਾ ਸੀ? ਭਾਈ ਲਹਿਣੇ ਦੇ ਚਰਨਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਝੁਕਣ ਲੱਗੇ, ਮੱਥਾ ਟੇਕਣ ਲੱਗੇ ਤੇ ਜਦੋਂ ਪੈਰ ਫੜੇ ਨਾ ਭਾਈ ਲਹਿਣੇ ਦੇ ਪੈਰ ਹਿੱਲ ਗਏ। ਕਿਉਂਕਿ ਤੁਹਾਨੂੰ ਪਤਾ ਇੱਕ ਉਹ ਗੁਰੂ ਨਾਨਕ ਜਿਹਦੇ ਅੱਗੇ 7 ਸਾਲ ਸਿਰ ਝੁਕਾ ਕੇ ਕੱਢੇ ਸਨ, ਜਦੋਂ ਉਹ ਗੁਰੂ ਨਾਨਕ ਕਿਸੇ ਦੇ ਪੈਰ ਫੜੇ ਤੇ ਆਦਮੀ ਹਿੱਲੇਗਾ ਤੇ ਜ਼ਰੂਰ। ਜਦੋਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਦੇ ਪੈਰ ਫੜੇ, ਪੈਰ ਹਿੱਲ ਗਏ, ਸਰੀਰ ਹਿੱਲ ਗਿਆ ਸਰ ਤੇ ਸਤਿਗੁਰੂ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਲਹਿਣਿਆ ਮੈਂ ਤੈਨੂੰ ਕਿਹਾ ਸੀ ਵੀ ਤੇਰੀ ਕਸਵੱਟੀ ਹੁਣ ਸਭ ਤੋਂ ਵੱਡੀ ਹੈ, ਤੂੰ ਪੈਰ ਕਿਉਂ ਹਰਾਏ ਨੇ? ਕਹਿਣ ਲੱਗਾ ਮਹਾਰਾਜ ਮੇਰੇ ਪੈਰ ਤੇ ਤੁਹਾਡਾ ਮੱਥਾ ਹਲਾਵਾਂ ਨਾ ਤੇ ਹੁਣ ਕੀ ਕਰਾਂ? ਸਤਿਗੁਰੂ ਕਹਿੰਦੇ ਲੈਣਿਆ 7 ਸਾਲ ਹੋ ਗਏ ਤੈਨੂੰ ਸਿਖਾਉਂਦਿਆਂ। ਆਪੇ ਕਹਿੰਦਾ ਸਰ ਵੀ ਸਾਰਾ ਕੁਝ ਤੁਹਾਨੂੰ ਸੌਂਪ ਦਿੱਤਾ ਹੈ। ਕਹਿੰਦੇ ਸੌਂਪਿਆ ਨਾ ਸਾਰਾ ਕੁਝ? ਕਹਿੰਦੇ ਹਾਂ ਸਭ ਕੁਝ ਸੌਂਪਿਆ। ਕਹਿੰਦੇ ਫਿਰ ਪੈਰ ਤੇਰੇ ਨੇ, ਪੈਰ ਬਚਾ ਕੇ ਰੱਖੇ ਨੀ ਇਹਦੇ, ਤੇਰਾ ਸਿਰ ਵੀ ਮੇਰਾ ਤੇ ਤੇਰੇ ਪੈਰ ਵੀ ਮੇਰੇ ਨੇ, ਪੈਰਾਂ ਦੇ ਉੱਤੇ ਹੱਥ ਲਾਵਾਂ ਕਿ ਮੱਥੇ ਤੇ ਹੱਥ ਰੱਖਾ ਹੈ ਮੇਰੀ ਮਰਜ਼ੀ, ਤੇਰਾ ਹੁਣ ਕੁਝ ਵੀ ਨਹੀਂ। ਇਹਨੂੰ ਕਹਿੰਦੇ ਨੇ ਸਿੱਖ। ਅੱਜ ਪਤਾ ਲੱਗਾ ਸਿੱਖ ਕੌਣ ਨੇ, ਨਾ ਸਿੱਖ ਦੇ ਪੈਰ ਆਪਣੇ ਨੇ ਨਾ ਸਿੱਖ ਦਾ ਸਿਰ ਆਪਣਾ, ਕੁਝ ਵੀ ਆਪਣਾ। ਇਹਨੂੰ ਗੁਰੂ ਸਾਹਿਬ ਕਹਿੰਦੇ ਤੇਰਾ ਤੁਝਕੋ ਸੌਂਪ ਦੇ, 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 ਤੇਰਾ ਤੁਝਕੋ ਸੌਂਪ ਦੇ। ਕਿਆ ਲੱਗੇ ਮੇਰਾ, ਬਸ ਇਸ ਚੀਜ਼ ਦੇ ਨਾਲ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਦੇਵ ਜੀ ਗੋਬਿੰਦ ਰੂਪ ਹਨ ਤੇ ਭਾਈ ਲਹਿਣਾ ਜੀ ਸਿੱਖ ਹੋ ਕੇ ਆਏ। ਗੁਰੂ ਨਾਨਕ ਨੇ ਆਪਣੇ ਬਰਾਬਰ ਦੇ ਕਰ ਦਿੱਤੇ, ਆਪਣੇ ਵਰਗਾ ਕਰ ਲਿਆ। ਇਹ ਦੋ ਪੰਕਤੀਆਂ ਹੀ ਆਪ ਜੀ ਨੇ ਅੱਜ ਪ੍ਰਵਾਨ ਕਰ ਲੈਣੀ ਕਿਉਂਕਿ ਸਮਾਂ ਇੱਥੇ ਸਮਾਪਤ ਹੈ। ਅੱਗੇ ਗੁਰੂ ਅਮਰਦਾਸ ਜੀ ਦੀ ਗੱਲ ਹੈ, ਗੁਰੂ ਰਾਮਦਾਸ ਤੇ 6ਵੇਂ ਪਾਤਸ਼ਾਹ ਤੱਕ ਆਉਂਦੇ ਦੀਵਾਨਾਂ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਇਹ ਸਾਰੇ ਗੁਰੂ ਸਾਹਿਬਾਨਾਂ ਦਾ ਜੀਵਨ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਸੋ ਆਓ ਅਗਲਾ ਪ੍ਰੋਗਰਾਮ ਸਰਵਨ ਕਰੋ, ਉਹਨਾਂ ਦੁੱਖਾਂ ਦੀ ਆਪ ਜੀ ਨੂੰ ਖਿਮਾ ਕਰਨੀ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ।